ਹੈਲੋ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗੱਲ ਕਰਨ ਜਾ ਰਹੇ ਹਾਂ ਪੰਜਾਬੀ ਫਿਲਮਾਂ ਦੀ ਉਹਨਾਂ ਲੈਜੈਂਡਰੀ ਐਕਟ੍ਰੈਸਿਸ ਬਾਰੇ ਜਿਨ੍ਹਾਂ ਨੇ 80s ਤੇ 90s ਵਿੱਚ ਪੰਜਾਬੀ ਇੰਡਸਟਰੀ 'ਤੇ ਰਾਜ ਕੀਤਾ। ਇਸ ਵੀਡੀਓ ਵਿੱਚ ਅਸੀਂ ਦੱਸਾਂਗੇ ਉਹਨਾਂ ਦੀ ਕੁਆਲੀਫਿਕੇਸ਼ਨ ਅਤੇ ਕਰੀਅਰ ਬਾਰੇ। ਜੇਕਰ ਤੁਸੀਂ ਇੱਦਾਂ ਦਾ ਹੀ ਕੁਆਲਿਟੀ ਕੰਟੈਂਟ ਕੰਟੀਨਿਊਸਲੀ ਸਾਡੇ ਚੈਨਲ 'ਤੇ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈੱਲ ਆਈਕਨ 'ਤੇ ਕਲਿੱਕ ਕਰੋ ਤਾਂ ਜੋ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਚਲੋ ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਇਹ ਵੀਡੀਓ। ਨੰਬਰ 5, ਸੁਨੀਤਾ ਧੀਰ। ਸੁਨੀਤਾ ਧੀਰ ਦਾ ਜਨਮ ਪਿੰਡ ਧੂਰੀ ਸੰਗਰੂਰ ਵਿੱਚ ਹੋਇਆ। ਸੁਨੀਤਾ ਧੀਰ ਨੇ ਆਪਣੀ ਸਕੂਲੀ ਪੜ੍ਹਾਈ ਆਪਣੇ ਹੋਮ ਟਾਊਨ ਤੋਂ ਹੀ ਕੰਪਲੀਟ ਕੀਤੀ। ਸੁਨੀਤਾ ਧੀਰ ਨੂੰ ਬਚਪਨ ਤੋਂ ਹੀ ਐਕਟਿੰਗ ਦਾ ਬਹੁਤ ਜ਼ਿਆਦਾ ਸ਼ੌਂਕ ਸੀ। ਜਦੋਂ ਇਹ 9ਵੀਂ ਕਲਾਸ ਵਿੱਚ ਪੜ੍ਹ ਰਹੇ ਸਨ ਤਾਂ ਇਹਨਾਂ ਨੇ ਆਪਣੇ ਸਕੂਲ ਦੇ ਫੈਂਸੀ ਡਰੈਸ ਕੰਪੀਟੀਸ਼ਨ ਵਿੱਚ ਹਿੱਸਾ ਲਿਆ ਤੇ ਜਿੱਤ ਪ੍ਰਾਪਤ ਕੀਤੀ। ਫਿਰ ਸੁਨੀਤਾ ਧੀਰ ਨੇ ਕਾਲਜ ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਚੰਡੀਗੜ੍ਹ ਡਿਪਾਰਟਮੈਂਟ ਆਫ ਇੰਡੀਅਨ ਥੀਏਟਰ ਵਿੱਚ ਦਾਖਲਾ ਲਿਆ ਤੇ ਉੱਥੇ ਕੇਸਰੋ ਤੇ ਕਣਕ ਦੀ ਬੱਲੀ ਵਰਗੇ ਹਿੱਟ ਨਾਟਕਾਂ ਵਿੱਚ ਲੀਡ ਰੋਲ ਕੀਤਾ ਤੇ ਫਿਰ ਇਹਨਾਂ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਦਾਖਲਾ ਲਿਆ ਤੇ MA ਤੇ MPhil ਦੀ ਪੜ੍ਹਾਈ ਕੰਪਲੀਟ ਕੀਤੀ ਤੇ ਫਿਰ ਇਹ ਅਮਰੀਕਾ ਚਲੇ ਗਏ ਤੇ ਉੱਥੋਂ ਦੀ ਯੂਨੀਵਰਸਿਟੀ ਆਫ ਹਵਾਈ ਤੋਂ PhD ਕੰਪਲੀਟ ਕੀਤੀ। PhD ਕੰਪਲੀਟ ਕਰਨ ਤੋਂ ਬਾਅਦ ਸੁਨੀਤਾ ਧੀਰ ਇੰਡੀਆ ਵਾਪਸ ਆ ਗਏ ਤੇ ਇਹਨਾਂ ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਲੈਕਚਰਾਰ ਦੀ ਜੌਬ ਮਿਲ ਗਈ ਤੇ ਉਸ ਦੌਰਾਨ ਇਹਨਾਂ ਨੂੰ ਕਈ ਫਿਲਮਾਂ ਆਫਰ ਹੋਣ ਲੱਗ ਗਈਆਂ ਤੇ ਫਿਰ ਇਹਨਾਂ ਨੂੰ 1980 ਵਿੱਚ ਚੰਨ ਪਰਦੇਸੀ ਫਿਲਮ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ, ਜਿੱਥੋਂ ਇਹਨਾਂ ਦੇ ਐਕਟਿੰਗ ਕਰੀਅਰ ਦੀ ਸ਼ੁਰੂਆਤ ਹੋ ਗਈ ਤੇ ਇਸ ਤੋਂ ਇਲਾਵਾ ਇਹਨਾਂ ਨੇ ਹੋਰ ਵੀ ਕਈ ਹਿੱਟ ਫਿਲਮਾਂ ਵਿੱਚ ਕੰਮ ਕੀਤਾ ਜਿਵੇਂ ਕਿ ਵਿਸਾਖੀ, ਲਲਕਾਰਾ ਜੱਟੀ ਦਾ, ਯਾਰਾਂ ਨਾਲ ਬਹਾਰਾਂ, ਦਿਲ ਆਪਣਾ ਪੰਜਾਬੀ, ਮੁੰਡੇ UK ਦੇ ਤੇ ਇਹਨਾਂ ਦੀ ਸਭ ਤੋਂ ਜ਼ਿਆਦਾ ਹਿੱਟ ਫਿਲਮ ਸੀ ਬਦਲਾ ਜੱਟੀ ਦਾ। ਨੰਬਰ 4, ਦਲਜੀਤ ਕੌਰ। ਦਲਜੀਤ ਕੌਰ ਨੂੰ ਪੰਜਾਬੀ ਇੰਡਸਟਰੀ ਵਿੱਚ ਹੇਮਾ ਮਾਲਣੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਦਲਜੀਤ ਕੌਰ ਦਾ ਜਨਮ ਸਿਲੀਗੁਰੀ, ਵੈਸਟ ਬੰਗਾਲ ਵਿੱਚ ਹੋਇਆ ਪਰ ਦਲਜੀਤ ਕੌਰ ਦਾ ਪਿਛੋਕੜ ਲੁਧਿਆਣਾ, ਪੰਜਾਬ ਤੋਂ ਹੀ ਹੈ। ਇਹਨਾਂ ਦੇ ਪਿਤਾ ਦਾ ਟਰਾਂਸਪੋਰਟ ਦਾ ਬਿਜ਼ਨਸ ਹੋਣ ਕਾਰਨ ਇਹਨਾਂ ਦੇ ਮਾਤਾ ਪਿਤਾ ਇਹਨਾਂ ਦੇ ਜਨਮ ਤੋਂ ਪਹਿਲਾਂ ਹੀ ਵੈਸਟ ਬੰਗਾਲ ਵਿੱਚ ਸ਼ਿਫਟ ਹੋ ਗਏ ਸਨ। ਦਲਜੀਤ ਕੌਰ ਨੇ ਆਪਣੀ ਸਕੂਲੀ ਪੜ੍ਹਾਈ ਕੋਨਵੈਂਟ ਸਕੂਲ ਦਾਰਜਲਿੰਗ ਤੋਂ ਪੂਰੀ ਕੀਤੀ ਤੇ ਸਕੂਲੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਇਹਨਾਂ ਨੇ ਸ਼੍ਰੀ ਰਾਮ ਕਾਲਜ ਦਿੱਲੀ ਵਿੱਚ ਦਾਖਲਾ ਲਿਆ ਤੇ ਗ੍ਰੈਜੂਏਸ਼ਨ ਕੰਪਲੀਟ ਕੀਤੀ ਤੇ ਇਹਨਾਂ ਦੇ ਪਿਤਾ ਚਾਹੁੰਦੇ ਸਨ ਕਿ ਦਲਜੀਤ ਪੜ੍ਹ ਲਿਖ ਕੇ ਡਾਕਟਰ ਬਣੇ ਪਰ ਦਲਜੀਤ ਕੌਰ ਦੀ ਰੁਚੀ ਖੇਡਾਂ ਵਿੱਚ ਤੇ ਐਕਟਿੰਗ ਵਿੱਚ ਸੀ ਤੇ ਇਹਨਾਂ ਦਾ ਫਰੈਂਡ ਸਰਕਲ ਵੀ ਥੀਏਟਰ ਤੋਂ ਹੀ ਬਿਲੋਂਗ ਕਰਦਾ ਸੀ, ਜਿਸ ਕਰਕੇ ਇਹਨਾਂ ਦਾ ਐਕਟਿੰਗ ਵਿੱਚ ਰੁਝਾਨ ਵੱਧ ਗਿਆ ਤੇ ਇਹਨਾਂ ਨੇ ਆਪਣੇ ਪਿਤਾ ਦੀ ਇੱਛਾ ਦੇ ਵਿਰੁੱਧ ਜਾ ਕੇ ਪੁਣੇ ਟੈਲੀਵਿਜ਼ਨ ਐਂਡ ਫਿਲਮ ਇੰਸਟੀਟਿਊਟ ਵਿੱਚ ਫਾਰਮ ਭਰ ਦਿੱਤਾ ਤੇ ਉੱਥੇ ਸਿਲੈਕਟ ਹੋ ਗਏ ਤੇ ਉੱਥੇ ਐਕਟਿੰਗ ਦੀ ਟ੍ਰੇਨਿੰਗ ਲੈਣੀ ਸ਼ੁਰੂ ਕਰ ਦਿੱਤੀ ਤੇ ਉਸ ਦੌਰਾਨ ਦਲਜੀਤ ਕੌਰ ਨੂੰ ਕਈ ਸ਼ਾਰਟ ਫਿਲਮਾਂ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ ਤੇ ਉਹਨਾਂ ਫਿਲਮਾਂ ਵਿੱਚ ਇਹਨਾਂ ਦੀ ਵਧੀਆ ਐਕਟਿੰਗ ਦੇਖਦੇ ਹੋਏ ਇਹਨਾਂ ਨੂੰ ਕਈ ਫਿਲਮਾਂ ਦੇ ਆਫਰ ਆਉਣ ਲੱਗ ਪਏ ਤੇ ਫਿਰ ਇਹਨਾਂ ਨੂੰ 1976 ਵਿੱਚ ਧੀਰਜ ਕੁਮਾਰ ਦੀ ਦਾਜ ਫਿਲਮ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ, ਜਿੱਥੋਂ ਇਹਨਾਂ ਦੇ ਐਕਟਿੰਗ ਕਰੀਅਰ ਦੀ ਸ਼ੁਰੂਆਤ ਹੋ ਗਈ। ਇਸ ਤੋਂ ਇਲਾਵਾ ਇਹਨਾਂ ਨੇ ਹੋਰ ਵੀ ਕਈ ਹਿੱਟ ਫਿਲਮਾਂ ਵਿੱਚ ਕੰਮ ਕੀਤਾ ਜਿਵੇਂ ਕਿ ਜੱਟ ਦਾ ਗੰਡਾਸਾ, ਮਾਮਲਾ ਗੜਬੜ ਹੈ, ਕਬਰਿਸਤਾਨ ਤੇ ਕੀ ਬਣੋ ਦੁਨੀਆ ਦਾ ਤੇ ਇਹਨਾਂ ਨੇ ਅੱਜ ਕੱਲ੍ਹ ਦੇ ਮਸ਼ਹੂਰ ਪੰਜਾਬੀ ਸਿੰਗਰ ਗਿੱਪੀ ਗਰੇਵਾਲ ਨਾਲ ਵੀ ਸਿੰਘ ਵਸੀਜ਼ ਕੌਰ ਫਿਲਮ ਵਿੱਚ ਕੰਮ ਕੀਤਾ। ਨੰਬਰ 3, ਪ੍ਰੀਤੀ ਸਪਰੂ। ਪ੍ਰੀਤੀ ਸਪਰੂ ਦਾ ਜਨਮ 24 ਦਸੰਬਰ 1962 ਨੂੰ ਮੁੰਬਈ ਵਿੱਚ ਹੋਇਆ। ਪ੍ਰੀਤੀ ਸਪਰੂ ਨੇ ਆਪਣੀ ਸਕੂਲੀ ਪੜ੍ਹਾਈ ਸੈਂਟ ਜੋਸਫ ਹਾਈ ਸਕੂਲ ਜੂਹੂ ਬੰਬੇ ਤੋਂ ਕੰਪਲੀਟ ਕੀਤੀ
ਪ੍ਰੀਤੀ ਸਪਰੂ ਦੀ ਪੂਰੀ ਫੈਮਿਲੀ ਫਿਲਮੀ ਬੈਕਗ੍ਰਾਉਂਡ ਤੋਂ ਬਿਲੋਂਗ ਕਰਦੀ ਸੀ ਤੇ ਪ੍ਰੀਤੀ ਸਪਰੂ ਉਸੇ ਮਾਹੌਲ ਵਿੱਚ ਪਲੇ ਬੜੇ ਸਨ, ਜਿਸ ਕਰਕੇ ਇਹਨਾਂ ਨੂੰ ਬਚਪਨ ਤੋਂ ਹੀ ਐਕਟਿੰਗ ਦਾ ਸ਼ੌਂਕ ਪੈ ਗਿਆ ਸੀ ਤੇ ਜਿਸ ਕਰਕੇ ਪ੍ਰੀਤੀ ਸਪਰੂ ਨੂੰ 13 ਸਾਲ ਦੀ ਉਮਰ ਵਿੱਚ ਹਵਾਰੀ ਫਿਲਮ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ ਤੇ ਫਿਰ ਇਹਨਾਂ ਨੇ ਅੱਗੇ ਦੀ ਪੜ੍ਹਾਈ ਵਿੱਚ ਇਹ ਛੱਡ ਦਿੱਤੀ ਤੇ ਕੁਝ ਸਾਲਾਂ ਬਾਅਦ ਪ੍ਰੀਤੀ ਸਪਰੂ ਨੇ ਨਿਮੋ ਫਿਲਮ ਤੋਂ ਪੰਜਾਬੀ ਇੰਡਸਟਰੀ ਵਿੱਚ ਕਦਮ ਰੱਖਿਆ ਤੇ ਇਸ ਫਿਲਮ ਤੋਂ ਇਹਨਾਂ ਦੇ ਐਕਟਿੰਗ ਕਰੀਅਰ ਦੀ ਸ਼ੁਰੂਆਤ ਹੋ ਗਈ ਤੇ ਇਸ ਤੋਂ ਇਲਾਵਾ ਪ੍ਰੀਤੀ ਸਪਰੂ ਨੇ ਕਈ ਹਿੱਟ ਤੋਂ ਹਿੱਟ ਪੰਜਾਬੀ ਫਿਲਮਾਂ ਵਿੱਚ ਕੰਮ ਕੀਤਾ ਜਿਵੇਂ ਕਿ ਯਾਰੀ ਜੱਟ ਦੀ, ਕੁਰਬਾਨੀ ਜੱਟ ਦੀ ਤੇ ਉੱਚਾ ਦਰ ਬਾਬੇ ਨਾਨਕ ਦਾ ਤੇ ਪ੍ਰੀਤੀ ਸਪਰੂ ਨੇ ਆਪਣੇ ਕਰੀਅਰ ਵਿੱਚ ਕਈ ਵੱਡੇ ਨਾਮੀ ਕਲਾਕਾਰਾਂ ਨਾਲ ਵੀ ਕੰਮ ਕੀਤਾ ਜਿਵੇਂ ਕਿ ਰਾਜ ਬੱਬਰ, ਵੀਰੇਂਦਰਾ, ਗੁਰਦਾਸ ਮਾਨ ਤੇ ਹੋਰ ਵੀ ਕਈ ਕਲਾਕਾਰ ਤੇ ਅੱਜ ਕੱਲ ਪ੍ਰੀਤੀ ਸਪਰੂ ਬਹੁਤ ਘੱਟ ਪੰਜਾਬੀ ਫਿਲਮਾਂ ਵਿੱਚ ਨਜ਼ਰ ਆਉਂਦੇ ਹਨ ਕਿਉਂਕਿ ਉਹ ਇੱਕ ਸੋਸ਼ਲ ਵਰਕਰ ਬਣ ਚੁੱਕੇ ਹਨ ਤੇ ਕਈ NGOs ਨਾਲ ਕੰਮ ਕਰ ਰਹੇ ਹਨ। ਨੰਬਰ 2 ਮਨਜੀਤ ਕੁੱਲਰ। ਹੰਸਰਾਜ ਹੰਸ ਦੇ ਨੱਚੀ ਜੋ ਸਾਡੇ ਨਾਲ ਗਾਣੇ ਤੋਂ ਫੇਮਸ ਹੋਈ ਮਨਜੀਤ ਕੁੱਲਰ ਦਾ ਜਨਮ ਮੁੰਬਈ ਵਿੱਚ ਹੀ ਹੋਇਆ। ਮਨਜੀਤ ਕੁੱਲਰ ਨੇ ਆਪਣੀ ਗ੍ਰੈਜੂਏਸ਼ਨ ਤੱਕ ਦੀ ਪੜ੍ਹਾਈ ਮੁੰਬਈ ਤੋਂ ਹੀ ਕੰਪਲੀਟ ਕੀਤੀ। ਮਨਜੀਤ ਕੁੱਲਰ ਨੂੰ ਬਚਪਨ ਤੋਂ ਹੀ ਐਕਟਿੰਗ ਦਾ ਤੇ ਡਾਂਸਿੰਗ ਦਾ ਬਹੁਤ ਜ਼ਿਆਦਾ ਸ਼ੌਂਕ ਸੀ ਤੇ ਅਕਸਰ ਆਪਣੇ ਸਕੂਲ ਤੇ ਕਾਲਜ ਦੇ ਫੰਕਸ਼ਨਸ ਵਿੱਚ ਡਾਂਸ ਕਰਦੇ ਸਨ ਤੇ ਇਹਨਾਂ ਨੇ ਕਈ ਕੰਪੀਟੀਸ਼ਨਸ ਵੀ ਜਿੱਤੇ ਹਨ ਤੇ ਮਨਜੀਤ ਕੁੱਲਰ ਜਦੋਂ ਥੋੜ੍ਹੇ ਵੱਡੇ ਹੋਏ ਤਾਂ ਇਹਨਾਂ ਨੇ ਕਈ ਟੀਚਰਸ ਤੋਂ ਡਾਂਸ ਸਿੱਖਿਆ ਤੇ ਉਸ ਦੌਰਾਨ ਇਹਨਾਂ ਨੂੰ ਮਸ਼ਹੂਰ ਕੋਰੀਓਗ੍ਰਾਫਰ ਸਰੋਜ ਖਾਨ ਤੋਂ ਵੀ ਡਾਂਸ ਸਿੱਖਣ ਦਾ ਮੌਕਾ ਮਿਲਿਆ ਤੇ ਇੱਕ ਵਾਰ ਜਦੋਂ ਇਹ ਸਰੋਜ ਖਾਨ ਕੋਲ ਡਾਂਸ ਸਿੱਖ ਰਹੇ ਸਨ ਤਾਂ ਉੱਥੇ ਇੱਕ ਪ੍ਰੋਡਿਊਸਰ ਆਏ ਜਿਨ੍ਹਾਂ ਨੇ ਮਨਜੀਤ ਕੁੱਲਰ ਨੂੰ ਦੇਖਿਆ ਤੇ ਇੱਕੇ ਪੇ ਇੱਕਾ ਮੂਵੀ ਵਿੱਚ ਕੰਮ ਕਰਨ ਲਈ ਆਫਰ ਦਿੱਤੀ ਜਿੱਥੋਂ ਇਹਨਾਂ ਦੇ ਐਕਟਿੰਗ ਕਰੀਅਰ ਦੀ ਸ਼ੁਰੂਆਤ ਹੋ ਗਈ ਤੇ ਫਿਰ ਇਹਨਾਂ ਨੂੰ ਪੰਜਾਬੀ ਇੰਡਸਟਰੀ ਦੀ ਸਭ ਤੋਂ ਹਿੱਟ ਫਿਲਮ ਜੱਟ ਜਿਉਣਾ ਮੋੜ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ ਤੇ ਫਿਰ ਇਹਨਾਂ ਨੇ ਕਦੇ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ ਤੇ ਫਿਰ ਇਹਨਾਂ ਨੂੰ ਹੋਰ ਵੀ ਕਈ ਬਾਲੀਵੁੱਡ ਤੇ ਪੋਲੀਵੁੱਡ ਦੀ ਹਿੱਟ ਫਿਲਮਾਂ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ ਜਿਵੇਂ ਕਿ ਬੰਦ ਦਰਵਾਜ਼ਾ, ਮਿਰਜ਼ਾ ਜੱਟ ਤੇ ਮੈਂ ਮਾਂ ਪੰਜਾਬ ਦੀ ਮਨਜੀਤ ਕੁੱਲਰ ਦੇ ਕਰੀਅਰ ਦੀ ਸਭ ਤੋਂ ਹਿੱਟ ਫਿਲਮ ਰਹੀ ਸੀ ਤੇ ਇਸ ਫਿਲਮ ਲਈ ਇਹਨਾਂ ਨੂੰ ਨੈਸ਼ਨਲ ਅਵਾਰਡ ਵੀ ਮਿਲਿਆ ਸੀ। ਨੰਬਰ 1 ਰਾਮਾ ਵਿਜ। ਰਾਮਾ ਵਿਜ ਦਾ ਜਨਮ 5 ਸਤੰਬਰ 1951 ਨੂੰ ਦਿੱਲੀ ਵਿੱਚ ਹੋਇਆ। ਰਾਮਾ ਵਿਜ ਨੇ ਆਪਣੀ 12ਵੀਂ ਤੱਕ ਦੀ ਪੜ੍ਹਾਈ ਦਿੱਲੀ ਤੋਂ ਹੀ ਪੂਰੀ ਕੀਤੀ। ਰਾਮਾ ਵਿਜ ਨੂੰ ਪੜ੍ਹਾਈ ਦੇ ਨਾਲ ਨਾਲ ਹਾਕੀ ਦਾ ਵੀ ਕਾਫੀ ਜ਼ਿਆਦਾ ਸ਼ੌਂਕ ਸੀ ਤੇ ਆਪਣੇ ਬ੍ਰਦਰ ਨਾਲ ਹਾਕੀ ਦੀ ਪ੍ਰੈਕਟਿਸ ਕਰਿਆ ਕਰਦੇ ਸਨ ਤੇ ਇਹਨਾਂ ਨੇ ਹਾਕੀ ਵਿੱਚ ਕਈ ਤਰ੍ਹਾਂ ਦੇ ਅਵਾਰਡਸ ਤੇ ਮੈਡਲ ਵੀ ਜਿੱਤੇ ਹਨ ਤੇ ਰਾਮਾ ਵਿਜ ਦੀ ਜ਼ਿਆਦਾ ਰੁਚੀ ਐਕਟਿੰਗ ਵਿੱਚ ਹੀ ਸੀ ਜਿਸ ਕਰਕੇ ਇਹ ਆਪਣੀ ਹਾਈ ਸਕੂਲ ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਪੁਣੇ ਚਲੇ ਗਏ ਤੇ ਪੁਣੇ ਟੈਲੀਵਿਜ਼ਨ ਐਂਡ ਫਿਲਮ ਇੰਸਟੀਟਿਊਟ ਵਿੱਚ ਐਡਮਿਸ਼ਨ ਲਿੱਤੀ ਤੇ 2 ਸਾਲ ਦਾ ਕੋਰਸ ਕੰਪਲੀਟ ਕੀਤਾ ਤੇ ਕੋਰਸ ਦੇ ਦੌਰਾਨ ਇਹਨਾਂ ਨੇ ਕਈ ਥੀਏਟਰੀਕਲ ਪਲੇਜ਼ ਵਿੱਚ ਕੰਮ ਕੀਤਾ ਜਿਸ ਕਰਕੇ ਇਹਨਾਂ ਨੂੰ ਬਾਲੀਵੁੱਡ ਫਿਲਮਾਂ ਦੇ ਆਫਰ ਆਉਣ ਲੱਗ ਪਏ ਤੇ ਇਹਨਾਂ ਨੇ ਕਈ ਹਿੱਟ ਡਾਇਰੈਕਟਰਸ ਦੀ ਫਿਲਮਾਂ ਵੀ ਸਾਈਨ ਕੀਤੀਆਂ ਪਰ ਕੁਝ ਵਜ੍ਹਾ ਕਰਕੇ ਉਹ ਫਿਲਮਾਂ ਬਣ ਨਹੀਂ ਪਾਈਆਂ ਜਿਸ ਕਰਕੇ ਰਾਮਾ ਵਿਜ ਦਿੱਲੀ ਵਾਪਸ ਚਲੇ ਗਏ ਤੇ ਇੰਦਰਪ੍ਰਸਥਾ ਕਾਲਜ ਫਾਰ ਵੂਮੈਨਸ ਤੋਂ ਗ੍ਰੈਜੂਏਸ਼ਨ ਕੰਪਲੀਟ ਕੀਤੀ ਤੇ ਫਿਰ ਕੁਝ ਸਮੇਂ ਬਾਅਦ ਇਹਨਾਂ ਨੂੰ ਟੈਕਸੀ ਟੈਕਸੀ ਫਿਲਮ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ ਜਿੱਥੋਂ ਇਹਨਾਂ ਦੇ ਐਕਟਿੰਗ ਕਰੀਅਰ ਦੀ ਸ਼ੁਰੂਆਤ ਹੋ ਗਈ ਤੇ ਬਾਲੀਵੁੱਡ ਫਿਲਮਾਂ ਦੇ ਨਾਲ ਨਾਲ ਇਹਨਾਂ ਨੇ ਕਈ ਬਾਲੀਵੁੱਡ ਫਿਲਮਾਂ ਵਿੱਚ ਵੀ ਕੰਮ ਕੀਤਾ ਜਿਵੇਂ ਕਿ ਕਚਹਿਰੀ, ਗੱਭਰੂ ਪੰਜਾਬ ਦਾ, ਧੀ ਰਾਣੀ, ਸੁਨੇਹਾ, ਚੰਨ ਪਰਦੇਸੀ ਤੇ ਇਹਨਾਂ ਦੀ ਸਭ ਤੋਂ ਜ਼ਿਆਦਾ ਹਿੱਟ ਫਿਲਮ ਚੰਨ ਪਰਦੇਸੀ ਰਹੀ ਜਿਸ ਨੂੰ ਨੈਸ਼ਨਲ ਤੇ ਕਈ ਹੋਰ ਅਵਾਰਡਸ ਵੀ ਮਿਲੇ ਸਨ। ਇਸ 80s ਤੇ 90s ਦੀ ਲੈਜੈਂਡਰੀ ਐਕਟ੍ਰੈਸਿਸ ਦੀ
ਕੁਆਲੀਫਿਕੇਸ਼ਨ ਤੇ ਕਰੀਅਰ ਦੀ ਪੂਰੀ ਜਾਣਕਾਰੀ। ਜੇਕਰ ਸਾਥੋਂ ਫੇਰ ਵੀ ਕੋਈ ਵੀ ਡਿਟੇਲ ਮਿਸ ਹੋ ਗਈ ਹੋਵੇ ਤਾਂ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸੋ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇੱਦਾਂ ਦੀ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਵੇਂ ਅਪਡੇਟਸ ਲਈ ਸਾਨੂੰ ਸੋਸ਼ਲ ਮੀਡੀਆ ਤੇ ਫੋਲੋ ਕਰੋ, ਜਿਸ ਦੇ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਣਗੇ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ। We'll be right back.